नमस्कार, आप देख रहे हैं टीआरएल न्यूज की खास पेशकश फेस टू फेस। मैं हूं निशा प्रभा। हमारे इस कार्यक्रम में अब तक हम मिलवाते आ रहे हैं राजनीतिक नुमाइंदों से, लेकिन आज एक ऐसा चेहरा जिसने अपना सारा जीवन राजनीति को दे दिया, आज हमारे साथ हैं संघ के पूर्व प्रचारक व स्वतंत्रता सेनानी धर्मपाल महाजन। आइए बातचीत करते हैं इनसे। स्वागत है सर आपका। हाँ जी सर, नमस्कार। आपका जन्म कब और कहाँ हुआ? मेरा जन्म जसड़ होया सी जिला सियालकोट जी, और जड़े से सारा पले पुले सी लाहौर पले हैं, लाहौर चले गए। संघर्ष में रहे हैं, संघर्ष में अंग्रेज़ों को कटने वास्ते कोशिश की, साड़ा ग्रुप बनया जिदे कोट कोट इंडिया का नारा ला देने वाले कि अंग्रेज़ों ने मजबूर करता है कि हिंदुस्तान छोड़ दो। उन्होंने कपड़े ला के जलाने शुरू करते, उन्होंने टाइया ला के चौंकू करती हैं, इस वास्ते मजबूर हो गए किसी हिंदुस्तान छोड़ने। कैसा माहौल, कैसा था उस माहौल? वातावरण ऐसा कि आज़ादी की लहर थी उस वक्त, आज़ादी उस वक्त लड़ाई दी, मतलब हिंदू मुसलमान थी ना लड़ाई दी, चाहे वो लड़ाई हो ढंग दी, हुण लड़ाई हो ढंग दी बन गई। उस वेले हिंदू मुसलमान के फसाद के आपस के लड़ाई झगड़े सन, उधर वो मारते सन, उधर हिंदुस्तान पाकिस्तान बन गया। इस करके असीं इधर आ गए हाँ, फिर उत्थे काफ़ी तो ज़्यादा जिन्ना काम से असीं संघर्ष च किया, और संघर्ष तो आने के बाद फिर असीं हिंदुस्तान पाकिस्तान बन गया। तो आज़ादी की लड़ाई में अपने योगदान के बारे में हमें कुछ बताएं। योगदान के बारे में दो बार मैं जेल में गया। पहली दफ़ा जिस वक्त सैगल टिन्नो शाह नवाज जनरल आज़ाद हिंद फौज के लाहौर के आए, उन्हें सम्मान के लाखों की तादाद में दुनिया खड़ी थी। उस वक्त मैं उत्थे बोलने का मौका मिलया, तो मैं उस वेले उन्हें बोल दिया, कशूर वीरों खेलना है तो खेले मौत से, शूर वीरों खेलना है तो खेले मौत से, पी लेने हैं डंड कर तो डंड पी ले मौत से, और बदले मुद्दतों के आज ले ले मौत से, लेना है जो ले ले मौत से, देना है जो दे मौत से, मौत को भी मौत आ जाए, अगर हम एक जान हो वो फिर हमारे सामने क्या भला इंसान हो, खेल खेले मौत से, परवाह नहीं है जान की, भूखे नहीं इज्जत के हम, और चाह नहीं है शान की, है हमको फकत प्यारे वतन है जान की, धन है जिन्होंने देश पर जान कुर्बान की, देश दुखों की भी अब तो इंतहा हो गई, वो चक्रवर्ती राज वालों की है किस्मत सो गई, आन इज्जत शान शौकत थी सो गोया हो गई, भारत माता की बचा लें आओ मुल्क लाज हम, के वरना बित जाए महा जी। बहुत खूब, गोली लगी रही है, मेरे क्रॉस कर गए थे हथियार से, जी कुरबान जी बंदूकों के अगे लगाते ने उन्होंने की सगीन सगीन पकड़ी से लाए सी, तो उस वेले बोले सी देश दे जवानां नू अज आजमाया जाएगा, केड़ा अगे वध के पहला पहली गोली खाएगा, आजमाया जाएगा। वह गोली चली से चलो मैं फड़े से नहीं जाके इंज करके ऐसी से फड़ी, जिसलिए सगीन मरन लगा गोली पिछले मुंडे ने लगी हैं गोलियां, तो मैं अगे से फ्रेंड के उ मैं खोली वो को उन्होंने ईटा सारे मुंडे ईटा मारते थे, उन्होंने गोली चलाते सन, वो गोली चलाने से इतना ईटा मारते थे उन्होंने अंग्रेजों ने, रेलवे फौज से कटते से बहर उस संघर्ष चलिया, जिस वेले पार्लीमेंट के झंडा पाड़िया माठ तारा सिंह ने, तो उस वक्त बाद गोली चली है। ये उस वेले की गल है कि मैं संगीन पकड़िया, संगीन ना मेरे हाथ कटे गए सन, तो यह गोली चलाती थी क्रॉस करके। आज़ादी के संघर्ष के दौरान गीत भी बनाए जाते थे, तो ऐसा कोई गीत आप गुनगुनाना चाहेंगे? उठो वीर जवानों जागो, भारत भूमि पुकारती, उठो शत्रु की सेना देखो, उठो शत्रु की सेना देखो, सीमा पर ललकारती, जय भारती जय भारती जय भारती। आप संघ से भी जुड़े हुए हैं, संघ में आपकी क्या भूमिका रही है? संघ के संगठन के पत्रकार जी आए थे नागपुर तो संघ का काम करने वास्ते, उन्होंने असं जुड़ गए हैं संघ के, इस सन कोई 44-45 की गल, उस वे मेरी उम्र 12-13 साल 14 साल की, उन्होंने नाल काफ़ी ज़्यादा जिन्ना टाइम मिलता सी पिंड जाना सब जगह जाना लोगों को संगठन वास्ते कि आपस में प्यार नाल रवो, जिस तरह भी सारे संगठन वास्ते लोगों ने मजबूर किया,
ਉਹ ਸੰਘ ਦੀ ਸ਼ਾਖਾ ਸੀ, ਸਾਨੂੰ ਉਸ ਸੰਘ ਦਾ ਨਾਂ ਨਹੀਂ ਸੀ, ਮਗਰ ਉਹ ਪਤਾ ਬਾਅਦ 'ਚ ਲੱਗਾ ਸੀ ਕਿ ਸੰਘ ਦੇ ਪ੍ਰਚਾਰਕ ਨੇ, ਅਸੀਂ ਉਹਦੇ ਨਾਲ ਸਾਰਾ ਵਿਊ ਮਿਲਦੇ ਸਨ, ਅਸੀਂ ਉਹ ਚੱਲ ਪਏ ਉੱਥੇ ਪਾਕਿਸਤਾਨ ਦੇ ਵਿੱਚੋਂ। ਮੈਂ ਅਹਿਮਦਾਬਾਦ ਗਿਆ ਓ ਟੀ ਸੀ ਕਰਨ ਵਾਸਤੇ, ਆਰ ਐੱਸ ਐੱਸ ਦੀ ਓ ਟੀ ਸੀ ਲੱਗਦੀ ਸੀ ਅਹਿਮਦਾਬਾਦ ਸਵਾ ਮਹੀਨੇ ਦੀ, ਮੈਂ ਸਵਾ ਮਹੀਨਾ ਵਾਜਪਾਈ ਦੇ ਨਾਲ ਰਿਹਾ ਉੱਥੇ, ਉਹ ਵੀ ਨਾਲ ਸਨ, ਉਦੋਂ ਮੇਰੀ ਉਹਨਾਂ ਦੀ ਵਾਕਫੀਤ ਹੋਈ ਅਟਲ ਜੀ ਕੇ ਸਾਥ। ਹਾਂ ਅਟਲ ਜੀ ਆਏ, ਮੈਨੂੰ ਮਿਲੇ, ਇੱਥੇ ਵੀ ਮਿਲੇ ਸੀ ਆਣ ਕੇ, ਅਤੇ ਉਸ ਤੋਂ ਬਾਅਦ ਹਿੰਦੁਸਤਾਨ ਪਾਕਿਸਤਾਨ ਬਣ ਗਿਆ। ਤੋ ਇੱਥੇ ਆਣ ਕੇ ਫਿਰ ਆਜ਼ਾਦੀ ਦੇ ਵਿੱਚ ਕੀ ਨਾਂ ਐਮਰਜੈਂਸੀ ਲੱਗ ਗਈ, ਐਮਰਜੈਂਸੀ ਮੈਨੂੰ ਅੰਦਰ ਦੇ ਦਿੱਤਾ ਉਹਨਾਂ ਨੇ, ਮੈਂ 6 ਮਹੀਨੇ ਜੇਲ੍ਹ ਦੇ ਵਿੱਚ ਰਿਹਾ, ਔਰ ਉਸ ਦੇ ਵਿੱਚ ਬਾਦਲ ਜੀ ਨਾਲ ਮੇਰੇ ਸੰਬੰਧ ਬਣ ਗਏ, ਕਿਉਂਕਿ ਉਹ ਵੀ ਸਾਡੇ ਉਸੇ ਸੰਘਰਸ਼ ਵਿੱਚ ਸੀ, ਬਾਦਲ ਜੀ ਦੀ ਲੈਟਰ ਵੀ ਮੇਰੇ ਕੋਲ ਨੇ, ਉਹਨੇ ਸਨਮਾਨਿਤ ਕੀਤਾ ਮੈਨੂੰ। ਤਾਂ ਚੁਣਾਵ ਲੜੇ ਆਪਣੇ ਉਸਕੇ ਬਾਅਦ? ਉਸ ਤੋਂ ਇਹ ਮੇਰਾ ਆਰ ਐੱਸ ਐੱਸ ਨਹੀਂ, ਇਹਦਾ ਬੀਜੇਪੀ ਬਣੇ ਨਾ, ਬੀਜੇਪੀ ਦਾ ਚੁਣਾਵ, ਬੀਜੇਪੀ ਦਾ ਲੜਨ ਵਾਸਤੇ ਕੋਈ ਨਹੀਂ ਸੀ ਹੁੰਦਾ, ਉਹਨਾਂ ਬੰਦਿਆਂ ਨੂੰ ਖੜੇ ਕਰਦੇ ਸੀ ਕਿ ਜਿਹੜੇ ਥੋੜ੍ਹੇ ਬਹੁਤ ਸਿਰ ਕੱਢਦੇ ਸੀ, ਲੜ ਸਕਦੇ ਸੀ, ਜਿੱਤਣ ਜਾਂ ਨਾ ਜਿੱਤਣ ਲੜਾਈ ਲੜਨੀ ਹੈ। ਉਸ ਵਕਤ ਮੈਂ ਪਹਿਲੇ ਵਲੈਤੀ ਸ਼ਾਹ ਨਾਲ ਇਲੈਕਸ਼ਨ ਲੜਿਆ, ਉਸ ਤੋਂ ਬਾਅਦ ਮੈਂ ਚੌਧਰੀ ਰਾਮ ਸਿੰਘ ਨਾਲ ਲੜਿਆ, ਕੁਝ 10-15 ਵੋਟਾਂ 'ਤੇ ਹਾਰ ਗਏ। ਉਸ ਤੋਂ ਬਾਅਦ ਫਿਰ ਦੋ ਵਾਰ ਆਪਣੇ ਚੁਣਾਵ ਲੜਾ, ਉਸਕੇ ਬਾਅਦ ਆਪਕੇ ਪਰਿਵਾਰ ਸੇ ਕੋਈ ਰਾਜਨੀਤੀ ਮੇਂ ਆਇਆ? ਨਾ, ਕੋਈ ਰਾਜਨੀਤੀ ਨਹੀਂ, ਬੱਚੇ ਸਨ ਸਾਰੇ ਛੋਟੇ, ਮੈਂ ਵੱਡਾ ਸਾਂ, ਸਾਰੇ ਛੋਟੇ ਭਾਈ ਸਨ, ਉਹਨਾਂ ਨੂੰ ਪੜ੍ਹਾਈ ਦੇ ਵੱਲ ਧਿਆਨ ਸੀ, ਉਹਨਾਂ ਨੂੰ ਸੈਟਲ ਕਰਨਾ ਸੀ। ਆਪ ਆਰ ਐੱਸ ਐੱਸ ਸੇ ਵੀ ਜੁੜੇ ਰਹੇ, ਆਪ ਸੁਤੰਤਰਤਾ ਸੈਨਾਨੀ ਵੀ ਰਹੇ ਆ, ਉਸਕੇ ਬਾਵਜੂਦ ਵੀ ਆਪਕੋ ਕਿਆ ਲੱਗਤਾ ਹੈ ਕਿ ਪਾਰਟੀ ਨੇ ਆਪਕੋ ਵਰਿਸ਼ਠ ਨੇਤਾ ਔਰ ਵਰਿਸ਼ਠ ਕਾਰਜਕਰਤਾ ਹੋਣੇ ਕੇ ਨਾਤੇ ਜੋ ਸਨਮਾਨ ਮਿਲਣਾ ਚਾਹੀਏ ਵੋ ਦਿਆ? ਉਹ ਆਪਸ ਮੇਂ ਸੰਘਰਸ਼ ਥਾ, ਆਰ ਐੱਸ ਐੱਸ ਕੇ ਅੰਦਰ ਵੀ, ਜਨਸੰਘ ਕੇ ਅੰਦਰ ਵੀ ਇੱਕ ਸੰਘਰਸ਼ ਬਣ ਗਿਆ ਥਾ। ਉਹ ਸੰਘਰਸ਼ ਕੇ ਅੰਦਰ ਹਮ ਏਕ ਪਾਰਟੀ ਮੇਂ ਥੇ, ਦੂਸਰੀ ਪਾਰਟੀ ਮੇਂ ਦੂਸਰਾ ਆਦਮੀ ਥਾ, ਉਸ ਸੰਘਰਸ਼ ਕੇ ਅੰਦਰ ਮੈਨੇ ਮੁਝੇ ਨਹੀਂ ਮਿਲਾ, ਉਸਕੋ ਆਗੇ ਕਰਦੇ ਰਹੇ, ਉਹ ਜ਼ਿਆਦਾ ਬਾਤਾਂ ਕਰਨੇ ਵਾਲੇ ਥੇ, ਤੋ ਹਮ ਪਿੱਛੇ ਰਹੇ ਇਸ ਬਾਤ ਮੇਂ, ਔਰ ਬਾਅਦ ਮੇਂ ਮੈਨੇ ਕੋਈ ਇਲੈਕਸ਼ਨ ਨਹੀਂ ਲੜਾ, ਇਲੈਕਸ਼ਨ ਲੜਾਤਾ ਰਹਾ ਹੂੰ ਮੈਂ, ਜੋ ਵੀ ਆਇਆ ਸੰਘ ਕੇ ਸਾਥ, ਜਨਸੰਘ ਕਾ ਆਦਮੀ, ਪਹਿਲੇ ਵਿਨੋਦ ਖੰਨਾ ਥਾ, ਪਹਿਲੀ ਇਲੈਕਸ਼ਨ ਮੇਂ ਉਨਕੇ ਸਾਥ ਵੀ ਮੇਰੀ, ਮੈਂ ਉਹਨੇ ਸਾਥ ਕੀਆ ਥਾ, ਡੀ ਸੀ ਕੇ ਪਾਸ ਉਨਕੋ ਆਸ਼ੀਰਵਾਦ ਵੀ ਦਿਆ, ਮੇਰੇ ਪਾਸ ਵੀ ਆਏ। ਪਾਕਿਸਤਾਨ ਕੇ ਉਸ ਬਟਵਾਰੇ ਕੇ ਟਾਈਮ ਕਾ ਕਿਆ ਮਾਹੌਲ? ਬਟਵਾਰੇ ਕਾ ਮਾਹੌਲ ਐਸਾ ਬਣ ਗਿਆ ਥਾ, ਜਿਸ ਵਕਤ ਬਟਵਾਰਾ ਹੁਆ, ਜਿਨ੍ਹਾਂ ਨੇ ਹਿੰਦੁਸਤਾਨ ਤੋਂ ਆਜ਼ਾਦ ਹੋਇਆ, ਮੁਹੰਮਦ ਅਲੀ ਜਿਨ੍ਹਾਂ ਸੀ ਪਾਕਿਸਤਾਨ ਦਾ, ਔਰ ਉੱਧਰ ਇੱਧਰ ਮੀਰ ਚੰਦ ਮਹਾਜਨ ਸੀ, ਜਵਾਹਰ ਲਾਲ ਨਹਿਰੂ ਸੀ, ਉਸ ਤੋਂ ਬਾਅਦ ਇੰਦਰਾ ਗਾਂਧੀ ਸੀ, ਇੰਦਰਾ ਗਾਂਧੀ ਨੂੰ ਵੀ ਮੈਨੂੰ ਮਿਲਣ ਦਾ ਮੌਕਾ ਮਿਲਿਆ। ਤੋ ਆਪਕੋ ਕਿਆ ਲੱਗਤਾ ਹੈ ਜੋ ਬਟਵਾਰਾ ਹੁਆ, ਆਪ ਉਸਕੇ ਹੱਕ ਮੇਂ ਥੇ ਜੋ ਬਟਵਾਰਾ ਹੁਆ? ਨਹੀਂ, ਮੈਂ ਹੱਕ ਮੇਂ ਨਹੀਂ ਥਾ, ਬਟਵਾਰੇ ਕਾ ਪਤਾ ਨਹੀਂ ਥਾ ਕਿ ਹਮਨੇ ਪਾਕਿਸਤਾਨ ਮੇਂ ਦੁਬਾਰਾ ਜਾਣਾ ਹੈ ਕਿ ਨਹੀਂ ਜਾਣਾ, ਯੇ ਦਿਮਾਗ ਮੇਂ ਨਹੀਂ ਥਾ ਕਿ ਚੰਦ ਦਿਨ ਕਾ ਖੇਲ ਹੈ, ਚਲੋ ਸ਼ਾਇਦ ਵਾਪਸ ਆ ਜਾਏਗੇ। ਹਮੇਸ਼ਾ ਸੇ ਇਹ ਨੇਤਾਓਂ ਪੇ ਇਲਜ਼ਾਮ ਲਗਾਇਆ ਜਾਤਾ ਹੈ ਕਿ ਇਹ ਰਾਜਨੀਤਿਕ ਮਹੱਤਵਾਕਾਂਕਸ਼ਾ ਪੂਰੀ ਕਰਨੇ ਕੇ ਲਈ ਪਾਕਿਸਤਾਨ ਕੋ ਬਣਾਇਆ ਗਿਆ। ਨਹੀਂ ਨਹੀਂ, ਇਹ ਕੋਈ ਕੋਈ ਉਸ ਵੇਲੇ ਕੋਈ ਐਸੀ ਰਾਜਨੀਤੀ ਕੋ ਨਹੀਂ ਸੀ, ਉਸ ਰਾਜਨੀਤੀ ਵਿੱਚ ਅਸੀਂ ਨਹੀਂ ਸੀ ਬਿਲਕੁਲ, ਨਾ ਦੇਖਿਆ ਸਾਨੂੰ ਕੁਝ ਕੀਤਾ ਕਿ ਬਟਵਾਰਾ ਬਣੇ, ਅਸੀਂ ਤਾਂ ਏਕਤਾ ਦੇ ਵਿੱਚ ਚਾਹੁੰਦੇ ਸੀ ਕਿ ਏਕਤਾ ਅੰਦਰ ਰਹਿਣੀ ਚਾਹੀਦੀ ਹੈ, ਉਹਦੇ ਵਾਸਤੇ ਕੁਰਬਾਨੀ ਕੀਤੀ ਜਿੰਨੀ ਵੀ ਕਰ ਸਕਦੇ ਸਨ। ਆਜ਼ਾਦੀ ਕੇ ਸੰਘਰਸ਼ ਕੀ ਦਾਸਤਾਂ ਔਰ ਗੀਤ ਔਰ ਵੀ ਸੁਣੇਗੇ, ਲੇਤੇ ਇੱਕ ਛੋਟਾ ਸਾ ਬ੍ਰੇਕ। ਮਾਡਰਨ ਸੰਦੀਪਨੀ ਸਕੂਲ is boarding come day boarding school with 18 years of experience. School has a wonderful sports infrastructure. School is fully equipped with ultra modern labs, hostel, transport and mess facilities. For admissions, please contact Modern Sandeepni School, Pathankot. ब्रेक के बाद एक बार फिर से स्वागत है आपका। हमारा अगला प्रश्न है कि क्या आपको लगता है कि दोबारा जंग के हालात बन रहे हैं? देखो जी, जंग तो कोई भी नहीं चाहता, जंग जी है एक तबाही का कारण है जी। इस जिस संघ के नाल मोदी जी ने सारे देशों अपने देश के दे नाल मिलाया, वक्त के मुताबिक सारे देश जोड़े ने वो एंटी हो गए हैं पाकिस्तान के, और हिंदुस्तान के नाल ਸਾਥ ਨਾਲ ਸਾਥ ਦੇਣ ਵਾਸਤੇ ਵੀ ਤਿਆਰ ਹੋ ਗਏ ਨੇ, ਜਿਹੜੇ ਉਸ ਵੇਲੇ ਬਾਹਾਂ ਵੱਖਰੇ ਕਰਦੇ ਸੀ ਉਹ ਵੀ ਕਹਿੰਦੇ ਸੀ ਠੀਕ ਹੈ, ਜੋ ਕੋਈ ਸਟੈਪ ਲਿਆ ਠੀਕ ਹੈ। ਜਿਹੜੀ ਅਪੋਜੀਸ਼ਨ ਹੈ ਵੈ, ਕੁਛ ਆਦਮੀ ਮੰਨ ਲਓ ਇਹੋ ਜਿਹੇ ਗੰਦੇ ਬੰਦੇ ਆਏ ਨੇ ਜਿਹੜੇ ਅਪੋਜੀਸ਼ਨ ਜੇ ਬੋਲਦੇ ਪਏ ਨੇ ਕਿ ਸਾਨੂੰ ਜਿਹੜੀ ਕੀਤਾ ਇਹਨੇ ਮਿਲਟਰੀ ਨੇ, ਸਾਨੂੰ ਦੱਸਿਆ ਜਾਏ। ਮੈਂ ਨਹੀਂ ਕਹਿੰਦਾ ਕਿ ਮਿਲਟਰੀ ਨੂੰ ਦੱਸਣਾ ਚਾਹੀਦਾ, ਦੱਸਣ ਦਾ ਮਤਲਬ ਹੀ ਕੋਈ ਨਹੀਂ ਹੈਗਾ ਮਿਲਟਰੀ ਦੇ ਕੰਮਾਂ ਦਾ। ਅਗਰ ਮਿਲਟਰੀ ਨੇ ਤੁਹਾਨੂੰ ਵੀ ਪੁੱਛ ਕੇ ਦੱਸਿਆ ਤਾਂ ਮਿਲਟਰੀ ਕਾਹਦੇ ਵਾਸਤੇ ਬਣਾਈ ਹੋਈ ਹੈ? ਮਿਲਟਰੀ ਦੀ ਜਗ੍ਹਾ ਤੁਸੀਂ ਬੈਠੋ ਜਾ ਕੇ, ਤੁਸੀਂ ਕੰਮ ਕਰੋ ਜੋ ਕੁਛ ਉਹ ਕਰਦੇ ਪਏ ਨੇ। ਇੰਨੇ ਆਦਮੀ ਨੇ ਸਿਰ ਵੜ ਲਏ, ਇੰਨੇ ਆਦਮੀ ਮਾਰ ਦਿੱਤੇ, ਕਿਸੇ ਤੁਸੀਂ ਜਿਹੜੇ ਬੋਲਣ ਵਾਲੇ ਰਹੇ ਇਹ ਕਿਹੜਾ ਨੇ ਆਜ਼ਾਦੀ ਕੀ ਕੀਤਾ? ਜਾਣਾ ਉੱਥੇ ਜਾ ਕੇ ਦੇਖਣ, ਲੜਾਈ ਦੇਖਣ,
ਉਹ ਮਿਲਟਰੀ ਹੈਗੀ ਜਿਹੜੀ ਬੈਠੀ ਦੀ, ਅਗਰ ਉਹਨਾਂ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ, ਜੋ ਕਰਨਗੇ ਠੀਕ ਕੀਤਾ, ਸਾਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਆਪ 1947 ਕੇ ਬਾਅਦ ਸੇ ਪਠਾਨਕੋਟ ਮੇਂ ਹੈ, ਤਬ ਸੇ ਅਬ ਤੱਕ ਪਠਾਨਕੋਟ ਮੇਂ ਕਿਆ ਕਿਆ ਬਦਲਾਅ ਆਪਨੇ ਦੇਖੇ? ਪਠਾਨਕੋਟ ਦੇ ਅੰਦਰ ਦੀ ਜੋ ਕੁਛ ਵੀ ਹੋ ਰਿਹਾ ਹੈ ਉਹ ਤਾਂ ਕਹਿੰਦੇ ਨੇ ਅਸੀਂ ਬਹੁਤ ਕੁਛ ਕੀਤਾ ਜਿਹੜੇ ਕਰਨ ਵਾਲੇ ਨੇ, ਮਗਰ ਜੋ ਕੁਛ ਹੋ ਰਿਹਾ ਲੋਕਾਂ ਦੇ ਸਾਹਮਣੇ ਹੈ, ਅਸੀਂ ਕਹਿੰਦੇ ਹਾਂ ਕਿ ਕੁਛ ਵੀ ਨਹੀਂ ਹੋ ਰਿਹਾ। ਜਿੱਦਾਂ ਵੀ ਪੈਸਾ ਆ ਰਿਹਾ, ਜਿੰਨਾ ਵੀ ਪੈਸਾ ਆ ਰਿਹਾ, ਜੋ ਕੁਛ ਵੀ ਆ ਰਿਹਾ, ਸਮਝ ਨਹੀਂ ਆ ਰਹੀ ਕਿਸ ਢੰਗ ਨਾਲ ਕਿੱਥੇ ਖਰਚ ਕਰ ਰਹੇ ਨੇ। ਲੋਕਾਂ ਨੂੰ ਰਸਤੇ ਨਹੀਂ ਲੱਭਦੇ, ਲੋਕਾਂ ਦੀ ਟ੍ਰੈਫਿਕ ਬੰਦ ਹੈ, ਲੋਕਾਂ ਦੇ ਬੱਚਿਆਂ ਦੀ ਬੁਰੀ ਹਾਲਤ ਹੈ, ਲੋਕਾਂ ਨੂੰ ਪਾਣੀ ਪੀਣ ਨੂੰ ਠੀਕ ਨਹੀਂ ਮਿਲਦਾ, ਲੋਕਾਂ ਨੂੰ ਰਹਿਣ ਬਹਿਣ ਦੀ ਜਗ੍ਹਾ ਨਹੀਂ ਹੈਗੀ। ਇਹ ਜਿਹੜਾ ਸੀ ਜਿਹੜਾ ਕੰਮ ਇਹਨਾਂ ਦਾ ਬੰਦਾ ਸੀ ਮਿਊਂਸਪੈਲਿਟੀ ਦਾ ਕਿ ਸਾਰਿਆਂ ਨੂੰ ਠੀਕ ਢੰਗ ਨਾਲ ਚਲਾਉਣਾ, ਪਾਣੀ ਨੂੰ ਜੋ ਸਫਾਈ ਹੈ, ਜੋ ਸ਼ਹਿਰ ਦਾ ਮਾਹੌਲ ਹੈ ਉਹਨੂੰ ਠੀਕ ਕਰਨਾ, ਉਹ ਹੋਇਆ ਨਹੀਂ ਜੀ। ਤੋ ਨੇਤਾਓ ਕੇ ਲਈ ਆਪਕਾ ਕਿਆ ਸੰਦੇਸ਼ ਹੈ? ਨੇਤਾ ਕੇ ਬਾਰੇ ਮੈਂ ਕਿਆ ਕਰ ਸਕਦਾ ਹਾਂ ਕਿ ਨੇਤਾ ਨਹੀਂ ਤੇ ਨੇਤਾ ਆਪਣੇ ਵਾਸਤੇ ਤੇ ਸੁਣੋ ਠੀਕ ਕਰਦੇ ਪਏ ਨੇ, ਮਗਰ ਲੋਕਾਂ ਦੀ ਨਜ਼ਰਾਂ ਵਿੱਚ ਹੈ ਉਹ ਠੀਕ ਨਹੀਂ। ਤੋ ਲੋਕ ਹੀ ਤੈਅ ਕਰਤੇ ਹੈ ਕਿ ਕੌਣ ਨੇਤਾ ਆਏਗਾ, ਤੋ ਵੋਟਰਸ ਕੇ ਲਈ ਆਪ ਆਪਣਾ ਸੰਦੇਸ਼ ਦੇਣਾ ਚਾਹੇਂਗੇ ਹਮਾਰੇ ਬਾਤ ਨਹੀਂ ਉਹ ਕਰੇਂਗੇ, ਜਨਤਾ ਜਾਣਤੀ ਹੈ, ਜਨਤਾ ਆਪਣੀ ਗੁੰਮ ਮੇਂ ਬੈਠੀ ਹੋਈ, ਜਨਤਾ ਉਸ ਵਕਤ ਦੇਖ ਜਿਸ ਵੋਟ ਪਾਏਗੀ। ਇਸ ਵਕਤ ਜਨਤਾ ਚੁੱਪ ਬੈਠੀ ਹੋਈ ਦੇਖ ਰਹੀ ਹੈ ਜੋ ਕੁਛ ਵੀ ਹੈ, ਜਿਸ ਵਕਤ ਸਮੇਂ ਆਏਗਾ ਵੋਟ ਪਾਏਗੀ ਜੇ ਜਨਤਾ ਉਸ ਲਈ ਪਾ ਲੇਗੀ। ਇਹ ਤੇ ਹਮਾਰੇ ਸਾਥ ਸੰਘ ਕੇ ਪੂਰਵ ਪ੍ਰਚਾਰਕ ਔਰ ਸੁਤੰਤਰਤਾ ਸੈਨਾਨੀ ਧਰਮਪਾਲ ਮਹਾਜਨ। ਉਮਰ ਇੱਕ ਸਦੀ ਕੇ ਬਰਾਬਰ, ਲੇਕਿਨ ਭਾਵਨਾਏ ਔਰ ਸੰਘਰਸ਼ ਕੀ ਦਾਸਤਾਨ ਆਜ ਵੀ ਇਨਕੇ ਜ਼ਹਿਨ ਮੇਂ ਤਾਜ਼ਾ ਹੈ। ਅਗਲੀ ਬਾਰ ਇੱਕ ਨਈ ਸ਼ਖਸੀਅਤ ਕੇ ਸਾਥ ਫਿਰ ਹੋਗੀ ਮੁਲਾਕਾਤ, ਤਬ ਤੱਕ ਕੇ ਲਈ ਨਮਸਕਾਰ। ਉਠੋ ਵੀਰ ਜਵਾਨੋ ਜਾਗੋ, ਭਾਰਤ ਭੂਮੀ ਪੁਕਾਰਦੀ, ਉਠੋ ਸ਼ਤਰੂ ਕੀ ਸੈਨਾ ਦੇਖੋ, ਉਠੋ ਸ਼ਤਰੂ ਕੀ ਸੈਨਾ ਦੇਖੋ, ਸੀਮਾ ਪਰ ਲਲਕਾਰਦੀ, ਜੈ ਭਾਰਤੀ, ਜੈ ਭਾਰਤੀ, ਜੈ ਭਾਰਤੀ।